अनदर ब्लॉग अज के ब्लॉग के आप थोड़ा लैके जाना पेंड रसूलपुर। ये लुधियाने जिले का पेंड आ। इस पेंड में चाहे तुम सरदारा का पेंड कह लो, चाहे तुम कह लो कबड्डी प्लेयर का पेंड, कबड्डी के स्टारा का पेंड, क्योंकि इस पेंड के बहुत मशहूर कबड्डी प्लेयर होए आ, जिवें कद्दू हो गया, कालू रसूलपुरिया, टेंगो, हैप्पी चिड़िया वर्गे बहुत नाँ ने। तो सो अज आप जाना टेंगो रसूलपुरिया के घर। उस घर के मेरे मासी जी भी ने, आप उस घर के चलोंगे तो उत्थे आप टेंगो बाई के नाल जुड़िया हुई लाइफ के जुड़िया हुई गल्लां आप बारे दसांगे। चलो दोस्तों हुण आप चलते हैं पेंड रसूलपुर, आ जाओ। पहुँच चुके हैं रसूलपुर की धरती से। तो आप इस टाइम खड़े हाँ बाई टेंगो रसूलपुरी के घर के गेट के सामने। तो आप लैके चलते हैं अंदर, तो आप बाई की जिंदगी बारे कुछ गल्ल करांगे। तो बाई किवें लग्या खेडन, तो किदा उन्होंने मतलब हुण गेम तो पासे हुए ने, वो आप सारिया गल्ल बातें करांगे। तो आज चलते हैं। तो आप खड़े हाँ जमा सेंटर च घर दे। तो इधर हैगा पशु वाला घर, इधर आ हुण घर पाया वा जिहड़ा। तो जिहड़ी आ तुसीं जामण देखदे हो ना, ये जामण है घट्टो घट हो गई 100 साल पुरानी। तो ये जामण दी असीं भी जामणा बहुत खादिया, तो अज भी इहनूं उन्नियां ही मिठियां लगदियां जामणा। आज थानूं हुण आ शिकारी बारे भी दस दईए, इहदा इतिहास भी दस दईए की आ। ये जिहड़ा कुत्ता ना, ये पिटबुल नसल दा कुत्ता, ये अपने अज तों 3-4 साल पहलां रिवाज पूरा आया, एकदम ट्रेंड जिहा बन गया सी, हरेक कोले पिटबुल है ना। चलो हुण तां घट गया, पर ये जिहड़ा कुत्ता ये हैगा अपने हुशियारपुर दा कुत्ता सी, बहुत मशहूर प्रधान नाम सीगा उहदा, वह कुत्ता सीगा बाहरों इंपोर्ट होया हुआ, तो वह पट्ठा वा। तो सो अच थोड़ी जी हालत चलो उस तरह हो गई है, पर जाने के पूरी नसल इदा नहीं है, पूरी नसल वधिया नसल का। हम थोड़ा घर दिखाता आप टेंगो बाई का। तो हम आप चलते हैं अंदर मासी मास्टर जी को, उत्थे आप करते हैं गल्लां बातां। चलो चलिए। जो 1984 च ब्लू स्टार होया सी, हमला होया सी, इंदिरा गांधी सी कांग्रेस की सरकार सी, हमला कराया सी। वो हमले के विरुद्ध विच ही जिहड़े सिख फौजी सी, क्योंकि जो फौज भर्ती हुंदे आ इन्हां नूं अपने धर्म की कसम खवाई जांदी आ, तो फौज वालों अटैक करन दे खातर ही उन्होंने ऐसा विरोध किया भी फौज ने क्यों अटैक किया, कोई होर PSP कोई जां कोई BSF करन दी तां सानूं कोई इतराज नहीं, क्या फौज ने असीं फौजी होण दे नाते इहदा इतराज किया, इस करके असीं अपनी अमेरिका छड्ड गए, इस करके सानूं धर्मी फौजी कहिंदे आ। सो दोस्तों तुसीं रीजन जान लिया भी धर्मी फौजी क्यों कहा जाता। सो मैं एक इन्हों जागती जमीर इंसान कहूँगा, क्योंकि अजकल के जो लीडर आ कुछ घेरा जफ्फा पा लेंगे, फिर असं कहते असी ये कुरबानी की, असी ये कुरबानी की, पर असल कुरबानी यह होंगी है जो आपकी जॉब छड़ के आना, एक बहुत वड्डी गल आ। हुण मास्टर जी सानूं इदां दसो भी अपने टेंगो वीर ने जदों है ना कबड्डी कदों शुरू की आ, तो थोड़ी उन्होंने किन्नी क सपोर्ट रही आ इस खेड के। तकरीबन उन्हें 2008 तो शुरू की थी, छोटे भारत तो स्कूल लैवल से शुरू की थी। हाँ स्कूल लैवल से उन्होंने शुरू की थी, तो उदू बाद फिर क्लब चलिया गया, तो क्लब च अपने पिंड कलों मुंडा होंगे कबड्डी खिलाड़ी रसूलपुर चंगा, फिर एक नाल प्लेयर उठा सी, फिर ये पहली गए ने जगराओं कप तो जो है अपना कबड्डी का, उतों ने पहला मोटरसाइकिल जितया, 2011 च पहली बार कनेडा गया सी। उस तो बाद इन्हें कई मोटरसाइकिल जितते, होर इनाम जितते आ टैलीविजन अपने टैलीविजन वगैरह, फिर काफ़ी जारी चीज़ा उन्हें जितिया अनाज इनाम भी बहुत जितते सके, तो सानू तो उसे माण से जो भी छत्तों ने सहूलत मंगी उन्होंने सारिया सहूलत खुराक दी, खेडन का वेला रहन का, तो सारिया साढ़े वालों सीता करते हैं, जो इनाम जितना ही तो सानू बड़ा माण हुंदा सीगा, बाकी पिंड वाला भी माण हुंदा सीगा, उहदे नाल जिहड़े खिलाड़ी सीगे उन्हां नूं बड़ा माण हुंदा सीगा, क्योंकि टीम काफ़ी मैच जित चुकी सी सूरपुर की, मशहूर टीम से उन्होंने टाइम सूरपुर की जो टीम सी कबड्डी बहुत मशहूर सी। तुसीं एक गल दसणी चाहुंदा भी जिहड़ा अपना वीर टेंगो रसूलपुरी है ना, वो इस टाइम कैनेडा दे विच आ,
ਤੇ ਉਹ ਥੋੜੇ ਕਬੱਡੀ ਤੋਂ ਦੂਰ ਹੋ ਗਏ ਸੀ ਕਿਉਂਕਿ ਉਹਨਾਂ ਦੀ ਅੱਖ ਦੇ ਵਿੱਚ ਸੱਟ ਲੱਗ ਗਈ ਸੀਗੀ ਐਕਸਰਸਾਈਜ਼ ਕਰਦੇ ਸਮੇਂ। ਸੋ ਹੁਣ ਉਹ ਖੇਡਦੇ ਨਹੀਂ, ਪਰ ਆਪਾਂ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਵੀ ਉਹ ਜਲਦੀ ਜਲਦੀ ਠੀਕ ਹੋਣ ਤੇ ਆਪਾਂ ਫਿਰ ਤੋਂ ਉਹਨਾਂ ਨੂੰ ਕਬੱਡੀਆਂ ਪਾਉਂਦੇ ਦੇਖ ਸਕੀਏ। ਸੋ ਦੋਸਤੋ, ਹੁਣ ਆਪਾਂ ਤੁਹਾਨੂੰ ਆਪਣੇ ਟੈਂਗੋਵੀਰ ਦੇ ਛੋਟੇ ਭਰਾ ਨਾਲ ਵੀ ਮਿਲਵਾਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੋ ਟਰਾਫੀਆਂ ਵਗੈਰਾ ਜੋ ਨਾਮ ਜਿੱਤੇ ਨੇ ਉਹ ਵੀ ਦੱਸਾਂਗੇ ਉਹਨਾਂ ਬਾਰੇ ਵੀ। ਸੋ ਦੋਸਤੋ, ਆਪਾਂ ਚੱਲਦੇ ਹਾਂ ਬਾਹਰ। ਆਪਾਂ ਇਸ ਟਾਈਮ ਖੜ੍ਹੇ ਹਾਂ ਟਰਾਫੀਆਂ ਦੀ ਦੁਕਾਨ ਦੇ ਮੂਹਰੇ, ਉਹ ਵੀ ਤੁਹਾਨੂੰ ਮੈਂ ਦੱਸਦਾ ਹੈ ਤਾਂ ਘਰ ਹੀ ਆ, ਪਰ ਜਦੋਂ ਤੁਸੀਂ ਆਪਾਂ ਅੰਦਰ ਐਂਟਰੀ ਮਾਰਾਂਗੇ ਨਾ, ਤੁਹਾਨੂੰ ਇੱਦਾਂ ਲੱਗੂਗਾ ਜਿਵੇਂ ਆਪਾਂ ਸੱਚੀ ਕਿਸੇ ਟਰਾਫੀ ਵਾਲੀ ਦੁਕਾਨ 'ਤੇ ਆ ਗਏ ਹੋਈਏ। ਦੋਸਤੋ, ਇਹ ਕੱਪਾਂ ਨੂੰ ਦੇਖ ਕੇ ਆਪਾਂ ਨੂੰ ਇੱਦਾਂ ਲੱਗਦਾ ਹੋਣਾ ਵੀ ਖਨੀ ਇਹ ਮੁੱਲ ਹੀ ਖਰੀਦੇ ਹੋਏ ਹੋਣਗੇ, ਪਰ ਅਸਲ ਦੇ ਵਿੱਚ ਇਹ ਨਾ ਮਿਹਨਤਾਂ ਨਾਲ ਜਿੱਤੇ ਹੋਏ ਕੱਪ ਆ। ਅਤੇ ਇਹ ਇਹਨਾਂ ਕੱਪਾਂ ਦੇ ਵਿੱਚ ਕੁਛ ਕੱਪ ਕਬੂਤਰਬਾਜ਼ੀ ਵਾਲੇ ਵੀ ਕੱਪ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਉਹ ਆਪਣੇ ਬਾਈ ਪਰਭੀ ਵੱਲੋਂ ਜਿੱਤੇ ਹੋਏ ਕੱਪ ਨੇ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ। ਅਤੇ ਪਰਭੀ ਆਪਣੇ ਟੈਂਗੋ ਬਾਈ ਦਾ ਛੋਟਾ ਭਰਾ ਵਾ, ਅਤੇ ਆਓ ਚਲੋ ਆਪਾਂ ਉਹਦੇ ਨਾਲ ਉਹਨਾਂ ਨਾਲ ਕਰਦੇ ਹਾਂ ਗੱਲ। ਪਹਿਲਾਂ ਤਾਂ ਮੈਂ ਤੁਹਾਨੂੰ ਖੁੱਡੇ ਦਿਖਾ ਦਾਂ ਜਿਹੜੇ ਬਣਾਏ ਹੋਏ ਆਪਣੇ ਵੀਰ ਦੇ, ਚਾਰ ਖੁੱਡੇ ਨੇ, ਚਾਰਾਂ ਦੇ ਵਿੱਚ ਕਬੂਤਰ ਨੇ ਅੱਡੋ ਅੱਡ, ਕਿਸੇ 'ਚ ਮਤਲਬ ਬਾਜੀ ਵਾਲੇ ਕਬੂਤਰ ਨੇ, ਸਾਰੇ ਅੱਡੋ ਅੱਡ ਰੱਖੇ ਹੋਏ। ਹਾਂਜੀ, ਕਹਿੰਦੇ ਹੁੰਦੇ ਨਾ ਵੀ ਜਦੋਂ ਆਪਾਂ ਕਿਸੇ ਕਬੂਤਰਬਾਜ਼ ਨੂੰ ਮਿਲਣਾ ਹੋਵੇ ਨਾ, ਉਹ ਕਬੂਤਰਾਂ ਦੇ ਖੁੱਡੇ 'ਚ ਹੀ ਮਿਲਦਾ ਹੁੰਦਾ। ਸੋ ਉਹ ਵੀ ਸੇਮ ਗੱਲ ਹੋਈ ਪਈ ਆ, ਬਾਈ ਆਪਣਾ ਕਬੂਤਰਾਂ ਦੇ ਖੁੱਡੇ 'ਚ ਹੀ ਬੈਠਾ ਵਾ, ਉੱਥੇ ਕਬੂਤਰਾਂ ਦੇਖ ਰੇਖ ਕਰ ਰਿਹਾ ਵਾ। ਅਤੇ ਆਪਾਂ ਉਹ ਬਾਈ ਨੂੰ ਪੁੱਛਦੇ ਹਾਂ ਵੀ ਕਦੋਂ ਕਬੂਤਰ ਰੱਖੇ ਸੀ ਨਾ, ਸਾਰੀ ਹਿਸਟਰੀ ਬਾਰੇ ਪੁੱਛਦੇ ਹਾਂ। ਆਪਾਂ ਆਪਣੇ ਵੀਰ ਨੂੰ ਪੁੱਛਾਂਗੇ ਵੀ ਯਾਰ ਇਹਦਾ ਭਰਾ ਤਾਂ ਹੈ ਨਾ ਕਬੱਡੀ ਦੇ ਵਿੱਚ ਰਿਹਾ ਵਾ, ਅਤੇ ਇਹਨੂੰ ਕਬੂਤਰਾਂ ਦਾ ਸ਼ੌਂਕ ਕਿੱਥੋਂ ਪੈ ਗਿਆ? ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਵੀਰੇ ਸਾਨੂੰ ਪਹਿਲਾਂ ਦੱਸ ਯਾਰ ਗੱਲਬਾਤ ਵੀ ਸ਼ੌਂਕ ਕਿੱਥੋਂ ਪੈ ਗਿਆ? ਗੱਲਬਾਤ ਵੀਰੇ ਆਏ ਆ, ਪਹਿਲਾਂ ਸਾਡੇ ਦਾਦਾ ਜੀ ਦੇ ਕਬੂਤਰ ਰੱਖੇ ਹੋਏ ਸੀ, ਅਤੇ ਉਹਨਾਂ ਦਾ ਯਾਨੀ ਕਿ ਸ਼ੌਂਕ ਸੀ ਉਹਨਾਂ ਦਾ ਕਬੂਤਰਾਂ ਦਾ। ਅਤੇ 2011 ਵਿੱਚ ਆ ਕੇ ਮੈਂ ਜਦੋਂ ਪਲੱਸ ਟੂ ਕੀਤੀ, ਉਹ ਤੋਂ ਬਾਅਦ ਮੈਨੂੰ ਵੀ ਕਬੂਤਰਾਂ ਦਾ ਸ਼ੌਂਕ ਪੈ ਗਿਆ। ਕਬੱਡੀ ਵੀ ਮੈਂ ਖੇਡੀ, ਪਰ ਸੱਟ ਵੱਜ ਗਈ ਸੀ ਮੇਰੇ ਖੇਡਦੇ ਦੇ ਪਿੰਡ ਟੂਰਨਾਮੈਂਟ 'ਤੇ, ਉਹ ਤੋਂ ਬਾਅਦ ਮੈਂ ਕਬੱਡੀ ਤੋਂ ਦੂਰ ਹੋ ਗਿਆ ਅਤੇ ਕਬੂਤਰਾਂ 'ਚ ਮੇਰਾ ਰੁਝਾਨ ਵੱਧ ਗਿਆ। ਇਹ ਸ਼ੌਂਕ ਇੰਨਾ ਪਿਆ ਵੀ ਹੁਣ ਤਾਂ ਪੂਰਾ ਐਨ ਸਿਖਰਾਂ 'ਤੇ ਆ। ਅਤੇ ਇੱਕ ਯਾਰ ਹੋਰ ਮਤਲਬ ਜਿਹੜੀ ਗੱਲ ਮੈਨੂੰ ਬਹੁਤ ਮਤਲਬ ਮੈਂ ਸੋਚਦਾ ਹੁੰਦਾ ਕਦੇ ਕਦੇ ਵੀ ਜਦੋਂ ਬਾਜ਼ੀਆਂ 'ਤੇ ਆਪਾਂ ਜਾਂਦੇ ਹਾਂ, ਤੁਸੀਂ ਜਾਂਦੇ ਹੋ ਹੈ ਨਾ, ਛੱਡਦੇ ਹੋ ਬਾਜ਼ੀਆਂ, ਸਾਡੇ ਵਰਗਿਆਂ ਤਾਂ ਕਬੂਤਰ ਨਹੀਂ ਦਿਖਦਾ ਹੁੰਦਾ ਵੀ ਕਿੱਥੇ ਫਿਰਦਾ, ਅਤੇ ਤੁਸੀਂ ਅੱਖਾਂ ਦੇਖ ਕੇ ਇਹਦੀਆਂ ਦੱਸ ਜਾਂਦੇ ਹੋ ਵੀ ਆਹ ਲਾਲ ਅੱਖਾਂ ਫਿਰਦਾ ਜਾਂ ਕਿਹੜਾ ਅੱਖਾਂ ਵੀ ਫਿਰਦਾ। ਐਂ ਆ ਵੀਰੇ, ਕਬੂਤਰ ਆ ਜਿਹੜੇ ਇਹਨਾਂ ਦੇ ਆਪਦਾ ਹਰੇਕ ਮਾਲਕ ਦਾ ਆਪਦਾ ਆਪਦਾ ਰੰਗ ਲਾਇਆ ਹੁੰਦਾ। ਅੱਛਾ, ਜਿਵੇਂ ਬੰਦੇ ਦੇ ਸਰੀਰ ਦੇ ਅੰਗ ਆ, ਉਵੇਂ ਕਬੂਤਰਾਂ ਦੇ ਵੀ ਅੰਗ ਹੁੰਦੇ ਆ ਆਪਣੇ, ਹਰੇਕ ਬੰਦੇ ਦਾ ਅਲੱਗ ਅਲੱਗ ਰੰਗ ਲਾਇਆ ਹੁੰਦਾ। ਬਾਕੀ ਘਰੇ ਰੰਗ ਤਾਂ ਮਿਕਸ ਵੀ ਹੋ ਜਾਂਦਾ, ਰੰਗ ਜੇ ਮਿਕਸ ਹੋ ਜਾਣ ਤਾਂ ਜਿਹੜੀ ਕਮੇਟੀ ਆ, ਜਿਹੜੀ ਟੂਰਨਾਮੈਂਟ ਕਰਾ ਰਹੀ ਆ, ਕਬੂਤਰਬਾਜ਼ੀ ਕਰਾ ਰਹੀ ਆ, ਉਹ ਕਮੇਟੀ ਰੰਗ ਉਹ ਕਬੂਤਰ ਜਿਹਦਾ ਮਿਕਸ ਹੋ ਗਿਆ ਉਹ ਚੇਂਜ ਕਰ ਦਿੰਦੇ, ਉੱਥੇ ਹੋਰ ਰੰਗ ਲਗਾ ਦਿੰਦੇ ਉਹਦੇ। ਅਤੇ ਬਾਕੀ ਇੱਕ ਗੱਲ ਇਹ ਆ ਵੀ ਘਰੇ ਫਿਰਦੇ ਕਬੂਤਰ ਉੱਡਦੇ ਆ, ਆਪਦੇ ਕਬੂਤਰ ਦੀ ਹਰੇਕ ਬੰਦੇ ਨੂੰ ਪਰਖ ਹੁੰਦੀ ਆ। ਅਤੇ ਹਾਂ, ਤੇ ਇੱਕ ਮਤਲਬ ਇਹ ਮੈਨੂੰ ਦੱਸ ਵੀ ਯਾਰ ਜਿਹੜੇ ਆ ਚਾਰੇ ਖੁੱਡੇ ਆ, ਚਾਰਾਂ ਦੇ ਵਿੱਚ ਇੱਕੋ ਤਰ੍ਹਾਂ ਦੇ ਆ ਜਾਂ ਵੱਖੋ? ਨਹੀਂ ਨਹੀਂ, ਇਹਨਾਂ ਖੁੱਡਿਆਂ ਦੇ ਵਿੱਚ ਚਾਰਾਂ 'ਚ ਹੀ ਅਲੱਗ ਅਲੱਗ ਕਬੂਤਰ ਨੇ। ਹੁਣ ਤਾਂ ਸੀਜ਼ਨ ਔਫ ਆ, ਹੁਣ ਤਾਂ ਚਾਰਾਂ ਦੇ ਵਿੱਚ ਹੀ ਕਬੂਤਰਾਂ ਦੇ ਜੋੜੇ ਬਣਾਏ ਹੋਏ ਨੇ, ਬਰੀਡਿੰਗ ਹੋ ਰਹੀ ਆ, ਬੱਚੇ ਕਢਾ ਰਹੇ ਆ, ਬੱਚੇ ਕਢਾ ਕੇ ਗਿਝਾ ਰਹੇ ਆ ਛਤਰੀਆਂ 'ਤੇ ਪਾ ਰਹੇ ਆ। ਜਦੋਂ ਸੀਜ਼ਨ ਆ ਗਿਆ ਹਰੇਕ ਖੁੱਡੇ ਵਿੱਚ ਅਲੱਗ ਅਲੱਗ ਕਬੂਤਰ ਹੋ ਜਾਣੇ ਆ, ਬਾਜ਼ੀਆਂ ਛੱਡਣ ਵਾਲੇ ਕਬੂਤਰ ਅੱਡ, ਕਬੂਤਰੀਆਂ ਅਲੱਗ, ਬੱਚੇ ਅਲੱਗ, ਅਲੱਗ ਅਲੱਗ ਇਹਨਾਂ ਦੇ ਕਬੂਤਰ ਆਪਾਂ ਸੈਟਿੰਗ ਕਰ ਦਿੰਦੇ। ਅਤੇ ਇੱਕ ਯਾਰ ਮੈਨੂੰ ਇਹ ਗੱਲ ਦੱਸ ਵੀ ਇਹ ਜਿਵੇਂ ਆਪਣੇ ਹੈ ਨਾ ਕੁੱਤਿਆਂ ਦੀਆਂ ਨਸਲਾਂ ਹੋਈਆਂ ਜਾਂ ਪਸ਼ੂਆਂ ਦੀਆਂ ਨਸਲਾਂ ਵੀ ਹੁੰਦੀਆਂ, ਇਹ ਕਬੂਤਰਾਂ ਦੇ ਵਿੱਚ ਵੀ ਕੋਈ ਨਸਲਾਂ ਹੁੰਦੀਆਂ ਵਾ? ਹਾਂ ਵੀਰੇ, ਬਿਲਕੁਲ ਨਸਲਾਂ ਹੁੰਦੀਆਂ, ਨਸਲਾਂ ਹੀ ਉੱਡਦੀਆਂ। ਲੁੱਟਰ ਕਬੂਤਰ ਤਾਂ ਕਦੇ ਬਾਜੀ ਜਿੱਤਦਾ ਨਹੀਂ ਗਾ। ਨਸਲਾਂ ਤਾਂ ਤੁਸੀਂ ਸੁਣ ਲਓ ਵੀ ਪੰਜਾਬ ਦੇ ਵਿੱਚ ਨਿਰੀਆਂ ਹੀ ਨਸਲਾਂ ਨੇ, ਸਿਰੇ ਤੋਂ ਸਿਰੇ ਨਸਲ ਪਈ ਆ। ਯਾਨੀ ਕਿ ਜਿਹੜੀਆਂ ਮਸ਼ਹੂਰ ਨਸਲਾਂ ਕਿਹੜੀਆਂ ਹੋ? ਨਸਲ ਤਾਂ ਵੀਰੇ ਅਸਲ 'ਚ ਬਾਜੀ ਉਹ ਛੱਡਦੇ ਆਪਾਂ ਕਬੂਤਰ, ਛੱਡ ਕੇ ਹੀ ਪਤਾ ਲੱਗਦਾ। ਲੋਕ ਬਥੇਰੇ ਕਹੀ ਜਾਂਦੇ ਆ ਸਾਡੇ ਕੋਲ ਆਹ ਨਸਲ ਆ ਉਹ ਨਸਲ ਆ, ਪਰ ਜਿੱਦਣ ਬਾਜੀ ਜਿੱਤਦਾ ਨਸਲ ਤਾਂ ਫਿਰ ਉਹੀ ਮੰਨੀ ਜਾਂਦੀ ਆ। ਜਿਹੜਾ ਜਿੱਤ ਗਿਆ ਉਹ ਸਟਾਰ ਬਣ ਜਾਂਦਾ, ਉਹ ਨਸਲ ਬਣ ਜਾਂਦੀ ਆ, ਜਿਹੜਾ ਹਾਰ ਗਿਆ ਉਹਨੂੰ ਮੁੜ ਕੇ ਕੋਈ ਪੁੱਛਦਾ ਨਹੀਂ। ਹੁਣ ਇੱਕ ਤਾਂ ਹੋ ਗਈ ਯਾਰ ਗਰਮੀ ਬਹੁਤ ਹੋ ਗਈ, ਆਪਾਂ ਹੁਣ ਜਾਂਦੇ ਜਾਂਦੇ ਆਪਾਂ ਇੱਕ ਹੋਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਨਸਲਾਂ? ਮੇਰੇ ਕੋਲ ਵੀਰੇ ਮੇਰਾ ਭਰਾ ਚਕਾਵੇਂ ਪਿੰਡ ਦਾ ਅਮਨ ਆ, ਉਹਦਾ ਨਾਂ ਸੁਣਿਆ ਹੋ ਤੁਸੀਂ, ਉਹਦਾ ਇਸ ਟਾਈਮ ਕਬੂਤਰ ਵਾਈਜ ਸਟਾਰ ਆ ਉਹ ਬੰਦਾ। ਅਤੇ ਆਪਣੇ ਉਹਦੇ ਨਾਲ ਭਰਾਵਾਂ ਨਾਲੋਂ ਵੀ ਜਾਣ ਕੇ ਵੱਧ ਕੇ ਆ ਉਹਦੇ ਨਾਲ ਤਿਉਹ ਪ੍ਰੇਮ, ਆਪਣੇ ਕੋਲ ਸਾਰੇ ਕਬੂਤਰ ਉਹਦੇ ਵਾਲੇ ਆ, ਹੋਰ ਆਪਾਂ ਕੋਈ ਕਬੂਤਰ ਨਹੀਂ ਵਾਲੇ ਆ ਨਾ। ਆਪਾਂ ਤੋਂ ਉਹ ਤੋਂ ਪੁੱਛੀਦਾ ਵੀ ਆਪਾਂ ਕਿਹੜੀ ਨਸਲ ਦਾ ਕਬੂਤਰ ਲਿਆਉਣਾ, ਬਸ ਆਪਾਂ ਉਹ ਤੋਂ ਕਬੂਤਰ ਲੈ ਜਾਂਦੇ ਆ, ਉਹੀ ਕਬੂਤਰ ਨੇ ਸਾਰੇ ਉਹਦੇ ਵਾਲੇ, ਅਤੇ ਉਹੀ ਕਬੂਤਰ ਆਪਾਂ ਛੱਡੀਦੇ ਆ, ਅਤੇ ਉਹਦੇ ਵਾਲੇ ਕਬੂਤਰ ਨੇ ਆਪਣੇ ਨਾਲ। ਦੋਸਤੋ, ਇਹ ਕਬੂਤਰ ਆ ਜਿਹਨੇ ਉਹ ਕੱਪ ਜਿੱਤੇ ਹੋਏ ਨੇ, ਅਤੇ ਆਪਾਂ ਇਹਨੂੰ ਨੇੜਿਓਂ ਕਰਕੇ ਦਿਖਾਉਂਦੇ ਹਾਂ। ਕਬੂਤਰੀ ਆ, ਕਿਹੜੀ ਅੱਖ ਦਾ ਜੀ ਇਹ? ਇਹ ਪੀਲੀਆਂ ਅੱਖਾਂ ਦੀ ਕਬੂਤਰੀ ਆ, ਅਤੇ ਇਹ ਵੀ ਜੋੜਾ ਉਹਦੇ ਅਮਲਾ ਮੁੰਡਾ ਚਕਾਮੇ ਵਾਲਾ ਜਿਹੜਾ ਆਪਣਾ ਭਰਾ ਉਹਦੇ ਘਰੋਂ ਆਇਆ ਸੀ। ਅੱਛਾ, ਅਤੇ ਇਹ ਕਬੂਤਰੀ ਨੇ ਪਿਛਲੇ ਸਾਲ 3 ਬਾਜ਼ੀਆਂ ਜਿੱਤੀਆਂ।
ਐਰ ਕੀ ਹੈ ਬਾਜੀ ਛੱਡੀ ਸੀ ਗੁੰਮ ਹੋ ਗਈ ਸੀ ਪਰ ਮਿਲ ਗਈ ਆਪਾਂ ਨੂੰ।